ਮੈਨੂੰ ਨਾ 2 ਸਾਲ ਤੋਂ ਫਿਸ਼ਰ ਦੀ ਪ੍ਰੋਬਲਮ ਸੀ ਕਿ ਮੈਂ ਬਹੁਤ ਜਗ੍ਹਾ ਤੋਂ ਟਰਾਈ ਕੀਤਾ ਪਰ ਮੇਰਾ ਕੋਈ ਵੀ ਹੱਲ ਨਹੀਂ ਸੀ ਹੋ ਰਿਹਾ। ਮੈਂ ਬਹੁਤ ਇਸ ਕਰਕੇ ਮੈਂ ਡਿਪਰੈਸ਼ਨ 'ਚ ਵੀ ਜਾਣ ਲੱਗ ਪਿਆ ਸੀਗਾ। ਫਿਰ ਮੈਨੂੰ ਸਾਰੇ ਉਹਨਾਂ ਬਾਰੇ ਕਿਸੇ ਨੇ ਦੱਸਿਆ ਹਸਪੀਟਲ ਬਾਰੇ। ਫਿਰ ਮੈਂ ਇੱਥੇ ਇਹਨਾਂ ਕੋਲ ਪਹੁੰਚਾ। ਇਹਨਾਂ ਨੇ ਇੰਨਾ ਵਧੀਆ ਟ੍ਰੀਟਮੈਂਟ ਕੀਤਾ ਕਿ ਮੇਰੀ ਪ੍ਰੋਬਲਮ ਦੂਰ ਹੋ ਗਈ ਆ। ਸਤਿ ਸ਼੍ਰੀ ਅਕਾਲ, ਮੇਰਾ ਨਾਮ मैं ਹੁਸ਼ਿਆਰਪੁਰ ਦੇ ਕਸਬਾ ਹਾਜੀ ਮੁਕੇਰੀਆਂ ਦੇ ਪਿੰਡ ਢਾਡੀ ਕਟਵਾਲ ਤੋਂ ਆਇਆ ਹਾਂ। ਮੈਨੂੰ ਨਾ 2 ਸਾਲ ਤੋਂ ਫਿਸ਼ਰ ਦੀ ਪ੍ਰੋਬਲਮ ਸੀ ਕਿ ਮੈਂ ਬਹੁਤ ਜਗ੍ਹਾ ਤੋਂ ਟਰਾਈ ਕੀਤਾ ਪਰ ਮੇਰਾ ਕੋਈ ਵੀ ਹੱਲ ਨਹੀਂ ਸੀ ਹੋ ਰਿਹਾ। ਮੈਂ ਬਹੁਤ ਇਸ ਕਰਕੇ ਮੈਂ ਡਿਪਰੈਸ਼ਨ 'ਚ ਵੀ ਜਾਣ ਲੱਗ ਪਿਆ ਸੀਗਾ। ਫਿਰ ਮੈਨੂੰ ਸਾਰੇ ਉਹਨਾਂ ਬਾਰੇ ਕਿਸੇ ਨੇ ਦੱਸਿਆ ਹਸਪੀਟਲ ਬਾਰੇ। ਫਿਰ ਮੈਂ ਇੱਥੇ ਇਹਨਾਂ ਕੋਲ ਪਹੁੰਚਾ। ਇਹਨਾਂ ਨੇ ਇੰਨਾ ਵਧੀਆ ਟ੍ਰੀਟਮੈਂਟ ਕੀਤਾ ਕਿ ਮੇਰੀ ਪ੍ਰੋਬਲਮ ਦੂਰ ਹੋ ਗਈ ਆ। ਹੁਣ ਮੈਂ ਅੱਜ ਆਪਣੀ ਪਹਿਲੇ ਵਾਂਗ ਲਾਈਫ ਬਤੀਤ ਕਰਦਾ ਪਿਆ। ਇੱਥੋਂ ਦਾ ਸਟਾਫ, ਇੱਥੋਂ ਦੇ ਸਰ ਸਾਰੇ ਬਹੁਤ ਅੱਛੇ ਹਨ ਤੇ ਮੈਂ ਹੋਰ ਵੀ ਕਿਸੇ ਨੂੰ ਕਹਿਣਾ ਚਾਹੁੰਦਾ ਹਾਂ ਜਿੱਦਾਂ ਸਟਾਰ ਹਸਪੀਟਲ ਤੇ ਆਓ ਤੇ ਸਰ ਜਸਮੀਤ ਕਰੋ, ਆਪਣਾ ਟ੍ਰੀਟਮੈਂਟ ਕਰਵਾਓ ਤੇ ਆਪਣੀ ਲਾਈਫ ਨੂੰ ਸੁਹਾਨਾ ਬਣਾ ਕੇ ਬਤੀਤ ਕਰੋ ਜੀ।